किस हिसाब नाल बच्चों के सिर पर हैलमेट भी नहीं है कि यह बच्चे अपनी जिंदगी नाल आप खिलवाड़ तो नहीं कर रहे। तस्वीर तुहाडे नाल इस करके सांझियां कीतियां जा रही भी कित्थे तुहाडे भी बच्चे का चलान ना हो जाए। चलान कोई छोटा नहीं होगा, घट तो घट जिहड़ा चलान है वह 25,000 का किया जाएगा। अंडर एज ड्राइविंग कानून दे विच इहदे विच बड़ी सख्त प्रोविजनज है। इहदे विच जिहड़ा है पेरेंट्स रिसपोंसीबल है, पेरेंट्स नू 199A दे तहत 25,000 रुपये जुर्माना हो सकता, उन्हां नू 3 साल तक की कैद हो सकती है। जिस बच्चे का एक बार अंडर एज ड्राइविंग का चलान हो जाता वो 25 साल की उम्र तक ड्राइविंग लाइसेंस नहीं ले सकता। जिहड़ा व्हीकल होंदा उहदी भी रजिस्ट्रेशन है जिहड़ी वो कंसर्न ट्रांसपोर्ट अथॉरिटी वालों 1 साल लई रद्द कीती जा सकती है। 1.5 महीने तो पहला सारे स्कूलों जाके विजिट करके उन्होंने इन राइटिंग दे के इहदी काउंसलिंग कीती गई है। रोज़ प्रिंट मीडिया च सोशल मीडिया च ये गल आ रही है और सारे इस बारे हुण अवेयर है। अगर हुण भी कोई इहदी वायोलेशन करेगा तो उहदे खिलाफ़ सख्त एक्शन लिया जाएगा। यह उन्हां नूं कोई परेशान या तंग करन लई नहीं है, ये उन्हां दी सुरक्षा लई है। और एक जिहड़ा अपना जिहड़ा स्टूडेंट है उन्हें जाके साडे समाज का एक अच्छा नागरिक तां ही बनेगा जो स्टूडेंट टाइम तो ही कानून की पालना करना सीखेगा, अपने आस पास अपने पेरेंट्स नूं अपने दोस्तों मित्रां रिश्तेदारां नूं मोटीवेट करेगा और आप एक एग्जाम्पल बनेगा। सत श्री अकाल, डेली पोस्ट पंजाबी देख रहे हो तुसीं ते मैं हाँ कुंवरजोत सिंह। अंडर एज ड्राइविंग तो तुहाडे शायद जिहड़े इस समय वीडियो देख रहे आ तुहाडे बच्चे भी जिहड़े ने शायद अंडर एज ड्राइविंग करते होण, तुसीं भी अंडर एज ड्राइविंग करते होगे, पर तस्वीरां तुहाडे नाल सांझियां कर रहे हां भी कि तुहाडा भी इस तरीके का हालात ना होवे, तुहानूं भी पुलिसकर्मी ना रोक लैण, अते चलान किन्ने दा होवेगा उस दे बारे भी तुहाडे नाल जानकारी सांझी कर दिंदे आ। चलान कोई छोटा नहीं होवेगा, घट तो घट जिहड़ा चलान है वो 25,000 का किया जाएगा। तस्वीर तुहाडे नाल सांझियां कीतियां जा रही लुधियाने दी तस्वीर ने, तो तस्वीर देख सकते हो वी किस हिसाब नाल बच्चों के सिर पर हैलमेट भी नहीं है कि यह बच्चे अपनी जिंदगी नाल आप खिलवाड़ तो नहीं कर रहे। अज तो 2 महीने पहला की गल करते हैं तो असी इस पर एक स्टोरी की सी, एक वीडियो की सी जिस दे विच असी लोगों नूं जागरूक भी किया सी, पर लोग शायद जागरूक नहीं हो पाए। तो हुण लुधियाने दी सड़कां ते तुहानूं अंडर एज ड्राइविंग वाले दे चलान होंदे नज़र आ रहे होणगे, तो जरूर कई बार पुलिसकर्मियों नाल लोग आके बहसते भी ने। तो हुण तुहाडे नाल तस्वीर सांझियां कीतियां जा रही ने, देख सकते हो भी किस हिसाब नाल इन्हां दे पहलां डॉक्यूमेंट्स चैक किए जाणगे ते उस तो बाद जिहड़ा है चलान इन्हां दा कट्टिया जाएगा। एक बार पुछ भी लेंगे भी किन्ने दा चलान होएगा, किवें आ ये सारा प्रोसैस पुछ लेंगे। ये मुहिम कदों की चल रही है जी? ये सर मुहिम चलती नूं कम से कम 1 महीना हो गया जी। किन्ने दा लगभग चलान होंदा जिहड़ा अंडर एज ड्राइविंग दा होंदा? ये बार सर कोर्ट नूं पता जी, आपां नूं नहीं पता। बट कहा जाता भी जो कोर्ट के होंदा तो 20,000 तो उपर का चलान होंदा लगभग। ये बारे मैं कुछ नहीं कह सकता, यदा कोर्ट का मैटर है, कोर्ट का जमाना जज साहब जो जमाना करेंगे उन्होंने मनिया जाता जी। एक दिन के किन्ने को यहो जो बच्चे मिलते हैं जो अंडर एज होंगे? हूँ तो बहुत सुधर गए बच्चे, पहले मेरे चलान 5-6 चलान करता ही मैं अंडर एज के, मतलब वह भी बहुत मुश्किल जोर न, क्योंकि बच्चे ज़्यादा पेरेंट्स ना कि हम बच्चों नहीं भेजते, पेरेंट्स देख ही लिया आप लैंड वास्ते आ रहे हैं। भी है मुहिम नाल सुधार भी होया, अज मैं पहली बार देखिया पेरेंट्स आप लैन आते पे आ वे वे जिन्हें कह सकते 16-17 साल के बच्चे जो कहते स्कूटर ही दे दो बच्चे जोड़े आ पेरेंट्स के पिछे लै के आ रहे हैं। ये सर साढ़े सीनियर अफसरों वालों जो सू ऑर्डर आए थे उन्होंने मुताबिक असी सख्ताई की, सख्ताई करने के बावजूद जेडे मतलब काफ़ी दूर तक लोगों ये मैसेज पुजा भी बच्चों के चलान अंडर एज के हो रहे हैं जी।
ਤੇ ਉਸ ਤੋਂ ਬਾਅਦ ਜਿਹੜੇ ਮਾਂ ਪਿਓ ਉਹਨਾਂ ਦੇ ਪੇਰੈਂਟਸ ਸੀ ਉਹ ਮਤਲਬ ਪਤਾ ਲੱਗ ਗਿਆ ਸੁਧਰ ਗਏ ਨੇ ਬੱਚੇ ਨਹੀਂ ਲਾ ਰਹੇ ਆ ਮਤਲਬ ਐਕਟਿਵਾ ਤੇ ਜਾਂ ਮੋਟਰਸਾਈਕਲ ਦੇ ਪੇਰੈਂਟਸ ਆਪ ਛੱਡ ਕੇ ਆਉਂਦੇ ਆਪ ਲੈ ਕੇ ਆਉਂਦੇ ਜਾਂ ਉਹਨਾਂ ਨੇ ਗੱਡੀਆਂ ਲੱਗੀਆਂ ਗੱਡੀਆਂ 'ਚ ਪ੍ਰੋਵਾਈਡ ਕਰਦੇ ਦੇਖ ਰਿਹਾ ਤੁਹਾਡੇ ਹੱਥ 'ਚ ਆਈ ਕਾਰਡ ਆਈ ਕਾਰਡ ਦੇ ਵਿੱਚ ਫਿਰ ਇਹ ਚੈੱਕ ਕਰਦੇ ਸਰ ਆਈ ਕਾਰਡ 'ਚ ਅਸੀਂ ਚੀਜ਼ ਚੈੱਕ ਕਰਦੇ ਹਾਂ ਵੀ ਇਹਦੀ ਡੇਟ ਆਫ ਬਰਥ ਕੀ ਆ ਜੋ ਡੇਟ ਆਫ ਬਰਥ 6/2007 ਹੋਵੇ ਤਾਂ ਫਿਰ ਇਹਦਾ ਚਲਾਣ ਆ ਜੀ जानकारी तुहाडे नाल सांझी कर दित्ती गई है भी किस हिसाब नाल तुहानू सारा दस दिता गया भी तुहाडा भी चलान हो सकता है जे तुसी अंडर एज ड्राइविंग कर रहे हो तुहाडे बच्चियां दा भी चलान हो सकता है जे बच्चे जिहड़े आ अंडर एज ड्राइविंग कर रहे आ ते छोटा मोटा चलान नहीं हुंदा जिवें कि जानकारी तुहाडे नाल सांझी कीती जा रही आ तुहानू कोर्ट दे धक्के भी खाने पैणगे क्योंकि चलान जिहड़ा हुंदा सिद्धा कोर्ट दा हुंदा है अते छोटा मोटा चलान नहीं है अंडर एज ड्राइविंग दा चलान जिहड़ा है 25,000 रुपए दा जरूर ਤੁਸੀਂ ਇਹ ਸੋਚ ਰਹੇ ਹੋਵੋਗੇ ਵੀ ਹੁਣ ਵੱਖ ਵੱਖ ਪਾਸੇ ਨਾਕੇ ਲੱਗੇ ਹੋਏ ਨੇ ਮਹੀਨੇ ਦੇ ਵਿੱਚ ਇਹ ਖਤਮ ਹੋ ਜਾਏਗਾ ਤਾਂ ਇਹ ਮੁਹਿੰਮ ਜਿਹੜੀ ਛੇੜ ਦਿੱਤੀ ਗਈ ਆ ਇਹ ਹਜੇ ਜਲਦੀ ਖਤਮ ਹੋਣ ਵਾਲੀ ਨਹੀਂ ਆ ਤਾਂ ਤੁਹਾਡੇ ਨਾਲ ਹੋਰ ਵੀ ਪਾਸੇ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣਗੀਆਂ ਵੀ ਕਿਸ ਹਿਸਾਬ ਨਾਲ ਬੱਚਿਆਂ ਨੂੰ ਜਿਹੜਾ ਹੈ ਰੋਕਿਆ ਜਾ ਰਿਹਾ ਪੁੱਛਿਆ ਜਾ ਰਿਹਾ ਉਹਨਾਂ ਦੀ ਏਜ ਕਿੰਨੀ ਆ ਉਸ ਦੇ ਬਾਰੇ ਪਤਾ ਕੀਤਾ ਜਾ ਰਿਹਾ ਆਈ ਕਾਰਡ ਤੱਕ ਆ ਦੇਖ ਸਕਦੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਹੋ ਰਹੀਆਂ ਨੇ ਵੀ ਕਿਸ ਤਰੀਕੇ ਨਾਲ ਆਈ ਕਾਰਡ ਚੈੱਕ ਕੀਤਾ ਜਾ ਰਿਹਾ ਅਤੇ ਬੱਚਿਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਇਹ ਵੀ ਨਹੀਂ ਗੱਲ ਜੇ ਕੋਈ ਵੱਡਾ ਹੁੰਦਾ ਤਾਂ ਉਸ ਨੂੰ ਛੱਡ ਵੀ ਦਿੱਤਾ ਜਾਂਦਾ ਹੈ ਇੱਥੇ ਤੱਕ ਕਿ ਤੁਹਾਨੂੰ ਇਹ ਵੀ ਗੱਲ ਦੱਸ ਦਿੰਦੇ ਹਾਂ ਵੀ ਬੱਚਿਆਂ ਨੇ ਹੈਲਮਟ ਸਾਨੂੰ ਅਜੇ ਤੱਕ ਕੋਈ ਵੀ ਇਹੋ ਜਿਹਾ ਬੱਚਾ ਨਜ਼ਰ ਨਹੀਂ ਆਇਆ ਜਿਸਨੇ ਹੈਲਮਟ ਜਿਹੜਾ ਹੈ ਨਾ ਪਾਇਆ ਹੋਵੇ ਜ਼ਰੂਰ ਇੱਕ ਪਾਸੇ ਤੁਸੀਂ ਵੀ ਦੇਖ ਰਹੇ ਹੋਗੇ ਬੱਸਿਸ ਚੱਲ ਰਹੀ ਹੈ ਤਾਂ ਉਹ ਵੀ ਬੱਚੇ ਨੇ ਜਿਹੜੇ ਬੱਸਿਸ ਦੇ ਵਿੱਚ ਆਉਂਦੇ ਨੇ ਪਰ ਦੂਜੇ ਪਾਸੇ ਕੀ ਇਹ ਗਲਤੀ ਮਾਪਿਆਂ ਦੀ ਤਾਂ ਨਹੀਂ ਕਿਉਂਕਿ ਪਿੱਛੇ ਕਾਫੀ ਸਮਿਆਂ ਤੋਂ ਅਸੀਂ ਦੇਖ ਰਹੇ ਹਾਂ ਵੀ ਇਹੋ ਜਿਹੇ ਚਲਾਨ ਜ਼ਰੂਰ ਤੁਸੀਂ ਕਹੋਗੇ ਸ਼ਾਇਦ ਚਲਾਨ ਗਲਤ ਹੈ ਪਰ ਬੱਚਿਆਂ ਦੇ ਐਕਸੀਡੈਂਟ ਕਿੰਨੇ ਹੋ ਰਹੇ ਨੇ ਉਹ ਤੁਹਾਨੂੰ ਜ਼ਰੂਰ ਪਤਾ ਹੋਏਗਾ ਵੀ ਲੁਧਿਆਣੇ ਦੇ ਵਿੱਚ ਇਹੋ ਜਿਹੀਆਂ ਕਾਫੀ ਘਟਨਾਵਾਂ ਵਾਪਰ ਚੁੱਕੀਆਂ ਹੋਈਆਂ ਨੇ ਤਾਂ ਇਸ ਦੇ ਵਿੱਚ ਹੀ ਸਾਡੇ ਨਾਲ ਲੁਧਿਆਣੇ ਤੋਂ ACP ਟ੍ਰੈਫਿਕ ਚਰਨਜੀਤ ਸਿੰਘ ਲਾਂਬਾ ਮੌਜੂਦ ਨੇ ਤਾਂ ਹੁਣ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਤਾਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਡੇਲੀ ਪੋਸਟ 'ਤੇ ਧੰਨਵਾਦ ਜੀ ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਇਹ ਅਪੀਲ ਕੀਤੀ ਜਾਂਦੀ ਹੈ ਕਿ ਜਿਹੜੀ ਇਹ ਮੁਹਿੰਮ ਅਸੀਂ ਸ਼ੁਰੂ ਕੀਤੀ ਹੈ ਇਹ ਆਮ ਸਟੂਡੈਂਟਸ ਦੇ ਔਰ ਉਹਨਾਂ ਦੇ ਜਿਹੜੇ ਟੀਚਰਸ ਹੈਗੇ ਆ ਉਹ ਇੱਕ ਰੋਲ ਮਾਡਲ ਬਣ ਸਕਦੇ ਸੋਸਾਇਟੀ ਲਈ ਇਹਦੇ 'ਚ ਸਾਡਾ ਸਹਿਯੋਗ ਕਰਨ ਹੁਣ ਪਹਿਲਾ ਸਵਾਲ ਮੇਰਾ ਇਹੀ ਹੈ ਜਿਵੇਂ ਇਹ ਮੁਹਿੰਮ ਚਲਾਈ ਮੈਂ ਤਾਂ ਇਹਨੂੰ ਬਹੁਤ ਵਧੀਆ ਵੀ ਕਹਾਂਗਾ ਕਿਉਂਕਿ ਮੈਂ ਸਕੂਲਾਂ ਦੇ ਵਿੱਚ ਸਾਰਾ ਦੇਖ ਕੇ ਆਇਆ ਪਰ ਇਸ ਦੇ ਵਿੱਚ ਨਾ ਹੁਣ ਕਿਸੇ ਨੂੰ ਸਕੂਟਰੀ ਦੇ ਰਹੇ ਆ ਜਾਂ ਮੋਟਰਸਾਈਕਲ ਦੇ ਰਹੇ ਆ ਉਹਨਾਂ ਨੂੰ ਪਤਾ ਲੱਗ ਜੇ ਵੀ ਚਲਾਨ ਕਿੰਨੇ ਦਾ ਕਿਉਂਕਿ ਚਲਾਨ ਤਾਂ ਜਿਹੜਾ ਕੋਰਟ ਦਾ ਹੁੰਦਾ ਮੈਜਿਸਟ੍ਰੇਟ ਦਾ ਹੁੰਦਾ ਤਾਂ ਪਤਾ ਨਹੀਂ ਲੱਗਦਾ ਅਸਲ ਦੇ ਵਿੱਚ ਕਿੰਨੇ ਕੁ ਦਾ ਚਲਾਨ ਨਹੀਂ ਇਹ ਜਿਹੜਾ ਹੈ ਇਹ ਚਲਾਨਿੰਗ ਜਿਹੜੀ ਹੈ ਇੱਕਦਮ ਨਹੀਂ ਸ਼ੁਰੂ ਕੀਤੀ ਗਈ ਅਸੀਂ ਇਹਦੇ 'ਤੇ ਕੰਮ ਕਰ ਰਹੇ ਹਾਂ ਪਿਛਲੇ ਕਰੀਬ 1.5-2 ਮਹੀਨੇ ਤੋਂ ਅਸੀਂ ਸਾਰੇ ਸਕੂਲਸ ਨੂੰ ਇਨ ਰਾਈਟਿੰਗ ਇਹਦੇ ਬਾਰੇ ਲਿਖ ਕੇ ਪਹਿਲਾਂ ਆਗਾਹ ਕੀਤਾ ਸੀਗਾ ਅਤੇ ਉਹਨਾਂ ਵੱਲੋਂ ਵੀ ਸਾਰੇ ਸਕੂਲ ਦੇ ਜਿਹੜੇ ਅਥੋਰਿਟੀਜ਼ ਹੈ ਉਹਨਾਂ ਵੱਲੋਂ ਆਪਣੇ ਸਟੂਡੈਂਟਸ ਨੂੰ ਆਪਣੇ ਜਿਹੜੇ ਪੇਰੈਂਟਸ ਹੈ ਉਹਨਾਂ ਦੇ ਉਹਨਾਂ ਨੂੰ ਸਰਕੂਲਰ ਦਿੱਤੇ ਗਏ ਸੀ ਕਿ ਇਹ ਜਿਹੜਾ ਹੈ ਅੰਡਰ ਏਜ ਡਰਾਈਵਿੰਗ ਕਾਨੂੰਨ ਦੇ ਵਿੱਚ ਇਹਦੇ 'ਚ ਬੜੇ ਸਖਤ ਪ੍ਰੋਵੀਜ਼ਨਸ ਹੈ ਇਹਦੇ ਵਿੱਚ ਜਿਹੜਾ ਹੈ ਪੇਰੈਂਟਸ ਰਿਸਪੋਂਸੀਬਲ ਹੈ ਪੇਰੈਂਟਸ ਨੂੰ 199A ਦੇ ਤਹਿਤ 25,000 ਰੁਪਏ ਜੁਰਮਾਨਾ ਹੋ ਸਕਦਾ ਉਹਨਾਂ ਨੂੰ 3 ਸਾਲ ਤੱਕ ਦੀ ਕੈਦ ਹੋ ਸਕਦੀ ਹੈ ਔਰ ਜਿਹੜੀ 2-3 ਪ੍ਰੋਵੀਜ਼ਨ ਇਹੋ ਜਿਹੇ ਜਿਹੜੇ ਨਹੀਂ ਲੋਕਾਂ ਨੂੰ ਆਮ ਪਤਾ ਜਿਹੜੇ ਜਿਸ ਬੱਚੇ ਦਾ ਇੱਕ ਵਾਰੀ ਅੰਡਰ ਏਜ ਡਰਾਈਵਿੰਗ ਦਾ ਚਲਾਨ ਹੋ ਜਾਂਦਾ ਉਹ 25 ਸਾਲ ਦੀ ਉਮਰ ਤੱਕ ਡਰਾਈਵਿੰਗ ਲਾਇਸੈਂਸ ਨਹੀਂ ਲੈ ਸਕਦਾ ਔਰ ਜਿਹੜਾ ਵਹੀਕਲ ਹੁੰਦਾ ਉਹਦੀ ਵੀ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਕੰਸਰਨ ਟਰਾਂਸਪੋਰਟ ਅਥਾਰਟੀ ਵੱਲੋਂ 1 ਸਾਲ ਲਈ ਰੱਦ ਕੀਤੀ ਜਾ ਸਕਦੀ ਹੈ 1 ਸਾਲ ਤੱਕ ਉਹ ਵਹੀਕਲ ਜਿਹੜਾ ਜਿਹਦਾ ਚਲਾਨ ਕੱਟਿਆ ਜਾਊਗਾ 1 ਸਾਲ ਤੱਕ ਵਹੀਕਲ ਭਾਵੇਂ ਉਸਦਾ ਫਾਦਰ ਦਾ ਹੋਵੇ ਕਿਸੇ ਦੇ ਵੀ ਨਾਮ 'ਤੇ ਉਹ ਨਹੀਂ ਚੱਲ ਸਕਦਾ ਜੀ ਜਦੋਂ ਉਹਦੀ ਰਜਿਸਟ੍ਰੇਸ਼ਨ ਰੱਦ ਹੋ ਜਾਏਗੀ ਤਾਂ ਫਿਰ ਉਹ ਵਹੀਕਲ 19 ਦੇਰ ਨਹੀਂ ਚੱਲ ਸਕਦਾ ਇਹ ਤਾਂ ਕਾਨੂੰਨ ਦੇ ਪ੍ਰੋਵੀਜ਼ਨਸ ਦੇ ਮੁਤਾਬਕ ਇਹੀ ਹੈ ਨਾ ਲੋਕ ਬੜੇ ਅਜੀਬ ਅਜੀਬ ਬਹਾਨੇ ਵੀ ਲਾਉਂਦੇ ਤੁਹਾਡੇ ਤੱਕ ਵੀ ਜਿਵੇਂ ਤੁਹਾਡੇ ਹੋ ਗਏ ਵੀ ਜੇ ਆਫਿਸਰਸ ਨੇ ਵਗੈਰਾ ਹੋ ਗਏ ਉਹ ਵੀ ਦੱਸਦੇ ਹੋਣਗੇ ਜਿਹੜੇ ਫੀਲਡ 'ਤੇ ਵੀ ਰਹਿੰਦੇ ਨੇ ਵੀ ਲੋਕ ਬੜੇ ਅਜੀਬ ਅਜੀਬ ਬਹਾਨੇ ਲਾਉਣ ਲੱਗ ਜਾਂਦੇ ਆ ਵੀ ਅਸੀਂ ਤਾਂ ਹੁਣ ਇੱਥੋਂ ਗਏ ਸੀ ਹੁਣੇ ਹੀ ਆਏ ਹਾਂ ਬਸ ਹੁਣੇ ਹੀ ਚੱਕਿਆ ਅਸੀਂ ਤਾਂ ਦਵਾਈ ਲੈਣੀ ਸੀ ਇਹੋ ਜਿਹੀਆਂ ਗੱਲਾਂ ਨਹੀਂ ਬਿਲਕੁਲ ਐਕਸਕਿਊਜ਼ ਲਈ ਕੋਈ ਹੁੰਦਾ ਨਹੀਂ ਕਮੀ ਨਹੀਂ ਹੈ ਲੇਕਿਨ ਸਾਡੀ ਵੀ ਹਮਦਰਦੀ ਵੀ ਹੈ ਉਹਨਾਂ ਨਾਲ ਸਾਡਾ ਲੇਕਿਨ ਹਰ ਚੀਜ਼ ਦਾ ਕੋਈ ਨਾ ਕੋਈ ਹੱਲ ਹੁੰਦਾ ਅਤੇ ਅਗਰ ਪੇਰੈਂਟਸ ਟੀਚਰਸ ਔਰ ਜਿਹੜੇ ਸਟੂਡੈਂਟਸ ਹੈ ਇਹ ਸੋਸਾਇਟੀ ਦੇ ਇੱਕ ਰੋਲ ਮਾਡਲਸ ਹੁੰਦੇ ਆ ਮੈਂ ਇਹ ਚਾਹਾਂਗਾ ਕਿ ਇਸ ਨੂੰ ਜਿਹੜਾ ਕਾਨੂੰਨ ਦੇ ਅਨੁਸਾਰ ਔਰ ਜਿਹੜੇ ਵੀ ਬੱਚੇ ਚਲਾਉਂਦੇ ਆ
ਉਹ ਸੇਫਟੀ ਪ੍ਰੀਕੋਸ਼ਨਸ ਯੂਜ਼ ਕਰਨ, ਹੈਲਮਟ ਸਹੀ ਹੈ ਸਹੀ ਹੋਏ, ਪੂਰਾ ਬੱਕਲਡ ਹੋਏ, ਈਵਨ ਪਿਲੀਅਨ ਰਾਈਡਰ ਵੀ ਸਟੂਡੈਂਟ ਹੈ ਜਿਹੜਾ ਉਹ ਉਹਨੇ ਹੈਲਮਟ ਪਾਇਆ ਹੋਏ, 16 ਤੋਂ 18 ਸਾਲ ਦਾ ਬੱਚਾ ਜਿਹੜਾ 50 cc ਤੱਕ ਜਿਹੜਾ ਵਹੀਕਲ ਚਲਾ ਸਕਦਾ ਵਿਦ ਲਾਈਸੈਂਸ, ਅਗਰ ਉਹ ਚਲਾਏ ਉਹ ਆਪਣੀ ਸਪੀਡ ਉਹਦੀ ਕੰਟਰੋਲ 'ਚ ਰਹੇਗੀ। ਤੋ ਅਗਰ ਕਾਨੂੰਨ ਦੀ ਪਾਲਣਾ ਕਰਨੀ ਹੋਏ ਤਾਂ ਉਹਦੇ ਲਈ ਐਕਸਕਿਊਜ਼ ਲਈ ਕੋਈ ਜਗ੍ਹਾ ਨਹੀਂ ਹੈ ਉਹਦੇ ਵਿੱਚ। ਤੁਸੀਂ ਇਹ ਗੱਲ ਜ਼ਰੂਰ ਦੱਸੀ, ਚਲੋ ਇਸ ਬਾਰੇ ਬੜੇ ਘੱਟ ਲੋਕਾਂ ਨੂੰ ਪਤਾ, ਤੁਸੀਂ ਕਿਹਾ ਵੀ 50 cc ਤੱਕ ਜੇ ਕੋਈ 16 ਸਾਲ ਦਾ ਤਾਂ ਉਹ ਚਲਾ ਸਕਦਾ, ਕੀ ਉਹਦਾ ਲਾਇਸੈਂਸ ਉਹਦਾ ਵੀ ਲਾਇਸੈਂਸ ਬਣ ਜਾਂਦਾ? ਕਿਉਂਕਿ ਲੋਕਾਂ ਨੂੰ ਨਹੀਂ ਪਤਾ, ਮੈਂ ਚਲੋ ਤੁਹਾਨੂੰ ਪਤਾ ਜਾਂ ਸਾਨੂੰ ਵੀ ਪਤਾ, ਪਰ ਲੋਕਾਂ ਨੂੰ ਇਸ ਬਾਰੇ ਜਾਣਕਾਰੀਆਂ, ਲੋਕ ਇਹ ਕਹਿ ਦਿੰਦੇ ਆ ਵੀ 16 ਸਾਲ ਦੀ ਉਮਰ ਹੈ ਤਾਂ ਲਾਇਸੈਂਸ ਬਣਨਾ। ਨਹੀਂ ਨਹੀਂ, 16 ਤੋਂ 18 ਸਾਲ ਦਾ ਜਿਹੜਾ ਬੱਚਾ ਹੈਗਾ ਉਹ 50 cc ਦਾ ਵਹੀਕਲ ਚਲਾਉਣ ਲਈ ਅਲਾਊਡ ਹੈਗਾ, ਲੇਕਿਨ ਉਹ ਵੀ ਵਿਦ ਲੀਗਲ ਲਾਇਸੈਂਸ, ਔਰ ਉਹ ਲਾਇਸੈਂਸ ਉਹਦਾ ਬਣਵਾਇਆ ਜਾ ਸਕਦਾ। ਅੱਜ ਕੱਲ੍ਹ ਇਹ ਸਾਰਾ ਕੁਛ ਔਨਲਾਈਨ ਅਵੇਲੇਬਲ ਹੈ ਅਤੇ ਇਹਦੇ 'ਚ ਕੋਈ ਜ਼ਿਆਦਾ ਮੁਸ਼ਕਿਲ ਨਹੀਂ ਹੈ। ਠੀਕ ਹੈ, ਵੀ ਦੇਖਣ ਦੇ ਵਿੱਚ ਆਉਂਦਾ ਜਿਵੇਂ ਜਿਹੜੇ ਤਾਂ ਨੌਜਵਾਨ ਹੁੰਦੇ ਆ, ਕਈ ਵਾਰੀ ਅਸੀਂ ਦੇਖਦੇ ਹਾਂ ਉਹਨਾਂ ਨੇ ਤਾਂ ਚਲੋ ਹੈਲਮਟਸ ਵੇਅਰ ਕਰ ਲੈਂਦੇ ਆ ਉਹ, ਕਿਉਂਕਿ ਇਹ ਕਹਿ ਸਕਦੇ ਹਾਂ ਵੀ ਮੁਹਿੰਮ ਵੀ ਛੇੜੇਗੀ, ਥੋੜ੍ਹੀ ਜਿਹੀ ਸਟ੍ਰਿਕਟਨੈਸ ਵੀ ਹੋ ਗਈ ਹੈ, ਪਰ ਜਿਹੜੇ ਆ ਬੱਚੇ ਜਿਹੜੇ ਨੇ ਜਿਹੜੇ 16 ਤੋਂ ਹੋ ਗਏ ਆ ਜਾਂ 15 ਤੋਂ ਲੈ ਕੇ, ਕਈ ਕਈ ਹੁਣ ਤਾਂ ਦੇਖਣ ਚਾਹੁੰਦਾ 13-13 ਸਾਲ ਦੇ ਬੱਚੇ ਜਿਹੜੇ ਆ ਉਹ ਸਕੂਟਰ ਚਲਾਉਂਦੇ ਹੁੰਦੇ ਆ, ਬਾਈਕਸ ਚਲਾਉਂਦੇ ਹੁੰਦੇ ਆ, ਅਤੇ ਹੈਲਮਟ ਜਿਹੜੇ ਆ ਕਿਸੇ ਨੇ ਨਹੀਂ ਪਾਏ ਹੁੰਦੇ, ਨਾਲੇ ਫਾਸਟ ਡਰਾਈਵਿੰਗ ਵੀ ਕਰਦੇ ਹੁੰਦੇ। ਜੀ ਇਹੀ ਇਸੇ ਲਈ ਜਿਹੜਾ ਕਾਨੂੰਨ ਹੁੰਦਾ ਉਹ ਇਹ ਚੀਜ਼ਾਂ ਨੂੰ ਦੇਖ ਕੇ ਹੀ ਬਣਾਇਆ ਜਾਂਦਾ। 50 cc ਵਹੀਕਲ ਅਲਾਓ ਕਰਨ ਦਾ ਮਤਲਬ ਹੈ ਵੀ ਉਹ 35-40 ਤੋਂ ਉੱਪਰ ਜਾ ਹੀ ਨਹੀਂ ਸਕੇਗਾ, ਅਤੇ ਜਿਹੜਾ ਅਗਰ ਉਸ ਦੇ ਉੱਪਰ ਜਿਹੜਾ ਰਾਈਡਰ ਹੈਗਾ ਉਹਨੇ ਆਪਣੇ ਸੇਫਟੀ ਪ੍ਰੀਕੋਸ਼ਨਸ ਲਏ ਹੋਣਗੇ। ਜਿਹੜੀ ਇਹ ਜ਼ਿੰਮੇਵਾਰੀ ਪੇਰੈਂਟਸ ਦੀ ਔਰ ਉਹਦੇ ਟੀਚਰਸ ਦੀ ਹੈ ਕਿ ਉਹਨਾਂ ਨੂੰ ਕਿਸ ਤਰ੍ਹਾਂ ਆਪਾਂ ਮੋਟੀਵੇਟ ਕਰਨਾ, ਉਹਨਾਂ ਨੂੰ ਕਿਸ ਤਰ੍ਹਾਂ ਕਾਨੂੰਨ ਬਾਰੇ ਜਾਣਕਾਰੀ ਦੇਣੀ ਹੈ। ਇਸੀ ਲਈ ਜਿਹੜਾ ਕਾਨੂੰਨ ਹੈਗਾ ਉਹਨੇ ਇਸ ਕੰਮ ਲਈ ਪੇਰੈਂਟਸ 'ਤੇ ਜ਼ਿਆਦਾ ਰਿਸਪੋਂਸੀਬਿਲਿਟੀ ਰੱਖੀ ਹੈ, ਪੇਰੈਂਟਸ ਇਹਦੇ ਲਈ ਲਾਇਬਲ ਹੈਗੇ ਆ। ਜਿਹੜੀ ਫਾਈਨ ਦੀ ਅਮਾਊਂਟ ਹੈ ਉਹ ਵੀ ਪੇਰੈਂਟਸ ਲਈ ਜ਼ਿਆਦਾ ਰੱਖੀ ਗਈ ਹੈ। ਤੁਸੀਂ ਗੱਲ ਕਹੀ ਵੀ 3 ਸਾਲ ਦੀ ਸਜ਼ਾ ਵੀ ਹੋ ਸਕਦੀ ਹੈ, ਤਾਂ ਉਹ ਪੇਰੈਂਟਸ ਨੂੰ ਸਜ਼ਾ ਹੋਏਗੀ ਅਤੇ 25,000 ਰੁਪਇਆ ਤੁਸੀਂ ਕਿਹਾ ਫਾਈਨ ਵੀ, ਅਤੇ ਮਤਲਬ ਪੇਰੈਂਟਸ ਨੂੰ ਅਲੱਗ ਫਾਈਨ ਹੁੰਦਾ, ਬੱਚਿਆਂ ਨੂੰ ਅਲੱਗ ਫਾਈਨ ਹੁੰਦਾ? ਹਾਂਜੀ ਬਿਲਕੁਲ, ਬੱਚੇ ਨੂੰ ਤਾਂ ਜਿਹੜਾ ਉਹਦਾ ਮੋਟਰ ਵਹੀਕਲ ਓਫੈਂਸ ਹੈ ਉਹਦਾ ਚਲਾਨ ਹੋਏਗਾ। ਜਿਹੜਾ 199A ਹੈ ਉਹ ਸਪੈਸ਼ਲੀ ਫੋਰ ਪੇਰੈਂਟਸ ਐਂਡ ਗਾਰਡੀਅਨਸ ਹੈ, ਉਹਦੇ ਵਿੱਚ ਜਿਹੜਾ ਸਜ਼ਾ ਔਰ ਜੁਰਮਾਨਾ ਉਹ ਪੇਰੈਂਟਸ ਨੂੰ ਆਉਂਦਾ। 3 ਸਾਲ ਦੀ ਸਜ਼ਾ ਵੀ ਹੋ ਸਕਦੀ ਹੈ ਜੇ ਮੈਜਿਸਟ੍ਰੇਟ ਚਾਹੇ? ਜੀ ਬਿਲਕੁਲ ਬਿਲਕੁਲ। ਇੱਕ ਮੈਂ ਵੀ ਗੱਲ ਕਹਾਂਗਾ ਵੀ ਜਿਹੜੇ ਇਹ ਕੰਮ ਹਜੇ ਵੀ ਕਰ ਰਹੇ ਆ ਤਾਂ ਉਹਨਾਂ ਨੂੰ ਵੀ ਜ਼ਰੂਰ ਇੱਕ ਮੈਸੇਜ ਦਿਓ, ਉਹਨਾਂ ਨੂੰ ਵੀ ਕੰਨੇ ਖਬਰ ਹੋ ਜੇ ਵੀ ਹੁਣ ਇਹੋ ਜਿਹੇ ਕੰਮ ਛੱਡ ਦੇਣ। ਨਹੀਂ ਬਿਲਕੁਲ, ਇਹਦੇ ਲਈ ਅਸੀਂ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਕਿ ਕਰੀਬ 1-1.5 ਮਹੀਨੇ ਤੋਂ ਪਹਿਲਾਂ ਸਾਰੇ ਸਕੂਲਾਂ 'ਚ ਜਾ ਕੇ ਵਿਜ਼ਿਟ ਕਰਕੇ ਉਹਨਾਂ ਨੂੰ ਇਨ ਰਾਈਟਿੰਗ ਦੇ ਕੇ ਇਹਦੀ ਕਾਉਂਸਲਿੰਗ ਕੀਤੀ ਗਈ ਹੈ, ਅਤੇ ਉਸ ਤੋਂ ਬਾਅਦ ਜਿਹੜੇ ਨਿਊਜ਼ ਪੇਪਰਸ ਹੈ ਉਹ ਸਾਨੂੰ ਉਹਨਾਂ ਦਾ ਬਹੁਤ ਸਹਿਯੋਗ ਮਿਲ ਰਿਹਾ। ਮੈਂ ਲੁਧਿਆਣਾ ਵਾਸੀਆਂ ਦਾ ਧੰਨਵਾਦ ਕਰਦਾ, ਉਹ ਸਾਨੂੰ ਐਪਰੀਸ਼ੀਏਟ ਵੀ ਕਰ ਰਹੇ ਔਰ ਇਹ ਰੋਜ਼ ਪ੍ਰਿੰਟ ਮੀਡੀਆ 'ਚ ਸੋਸ਼ਲ ਮੀਡੀਆ 'ਚ ਇਹ ਗੱਲ ਆ ਰਹੀ ਹੈ ਔਰ ਸਾਰੇ ਇਸ ਬਾਰੇ ਹੁਣ ਅਵੇਅਰ ਹੈ। ਅਗਰ ਹੁਣ ਵੀ ਕੋਈ ਇਹਦੀ ਵਾਇਲੇਸ਼ਨ ਕਰੇਗਾ ਤਾਂ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ। ਫਿਰ ਨਾ ਇਹ ਦੇਖਣ 'ਚ ਮਿਲ ਜਾਂਦਾ ਵੀ ਚਲਾਨ ਤਾਂ ਹੋ ਰਹੇ ਹੁੰਦੇ ਆ, ਜਿਹੜੇ ਸਾਡੇ ਪੁਲਿਸ ਕਰਮੀ ਵੀ ਆ ਤੈਨਾਤ ਹੁੰਦੇ ਆ, ਚਲਾਨ ਹੋ ਰਹੇ ਹੁੰਦੇ ਆ, ਪਰ ਬੱਚਿਆਂ ਕੋਲ ਨਾ ਰਸਤੇ ਬੜੇ ਆ ਗਏ। ਮੈਂ ਤਾਂ ਨੋਰਮਲ ਕਹਿੰਦਾ ਪਿਆ ਵੀ ਹਜੇ ਵੀ ਮਾਪੇ ਜਿਹੜੇ ਕਹਿ ਦਿੰਦੇ ਆ ਵੀ ਜਾਓ ਕੋਈ ਨਾ ਵਿੱਚੋਂ ਵਿੱਚੋਂ ਚਲੇ ਜਾਈਓ। ਨਹੀਂ ਦੇਖੋ, ਇਹਦੇ ਨਾਲ ਤੁਸੀਂ ਪਹਿਲਾਂ ਸ਼ੁਰੂਆਤ 'ਚ ਹੀ ਕਿਹਾ ਜੀ ਇਹਦਾ ਫਰਕ ਪਿਆ, ਔਰ ਇਹ ਮੈਂ ਇੱਕ ਵਾਰੀ ਫੇਰ ਦੁਹਰਾਉਣਾ ਚਾਹੂੰਗਾ, ਇਹ ਉਹਨਾਂ ਨੂੰ ਕੋਈ ਪਰੇਸ਼ਾਨ ਜਾਂ ਤੰਗ ਕਰਨ ਲਈ ਨਹੀਂ ਹੈ, ਇਹ ਉਹਨਾਂ ਦੀ ਸੁਰੱਖਿਆ ਲਈ ਹੈ। ਔਰ ਇੱਕ ਜਿਹੜਾ ਆਪਣਾ ਜਿਹੜਾ ਸਟੂਡੈਂਟ ਹੈ ਉਹਨੇ ਜਾ ਕੇ ਸਾਡੇ ਸਮਾਜ ਦਾ ਇੱਕ ਅੱਛਾ ਨਾਗਰਿਕ ਤਾਂ ਹੀ ਬਣੇਗਾ ਜੇ ਉਹ ਸਟੂਡੈਂਟ ਟਾਈਮ ਤੋਂ ਹੀ ਕਾਨੂੰਨ ਦੀ ਪਾਲਣਾ ਕਰਨਾ ਸਿੱਖੇਗਾ, ਆਪਣੇ ਆਸ ਪਾਸ ਆਪਣੇ ਪੇਰੈਂਟਸ ਨੂੰ ਆਪਣੇ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨੂੰ ਮੋਟੀਵੇਟ ਕਰੇਗਾ ਔਰ ਆਪ ਇੱਕ ਇਗਜ਼ਾਮਪਲ ਬਣੇਗਾ। ਤੋ ਇਸ ਲਈ ਸਾਡਾ ਮੈਸੇਜ ਉਹਨਾਂ ਤੱਕ ਇਹ ਗੱਲ ਪਹੁੰਚਾਉਣਾ, ਔਰ ਮੈਨੂੰ ਪੂਰਾ ਯਕੀਨ ਹੈ ਕਿ ਉਹ ਇਸ ਗੱਲ ਨੂੰ ਜਲਦੀ ਸਮਝਣਗੇ ਔਰ ਉਹ ਸਾਰੇ ਸਾਡੇ ਨਾਲ ਆ ਕੇ ਜੁੜਨਗੇ। ਤੁਸੀਂ ਇਹ ਕਹਿ ਰਹੇ ਹੋ ਵੀ ਇੱਕ ਇਹ ਮੈਸੇਜ ਹੈ, ਡਰਾਵਾ ਨਹੀਂ ਹੈ, ਲੋਕ ਅਕਸਰ ਇਹਨੂੰ ਡਰਾਵੇ ਵੀ ਸਮਝ ਲੈਂਦੇ ਆ। ਇੱਕ ਮੈਂ ਹੋਰ ਗੱਲ ਇਹ ਵੀ ਦੇਖੀ ਆ ਅੱਜ, ਜਿਵੇਂ 3 ਦਿਨ ਪਹਿਲਾਂ, ਕਿਉਂਕਿ ਮੈਂ ਵੀ ਇਹਨੂੰ ਬਹੁਤ ਅਬਜ਼ਰਵ ਕਰ ਰਿਹਾ ਸੀ ਪਹਿਲੇ ਤੋਂ, ਅਤੇ 3 ਦਿਨ ਪਹਿਲਾਂ ਜਦੋਂ ਅਸੀਂ ਦੇਖਿਆ ਤਾਂ ਬੱਚੇ ਆ ਰਹੇ ਸੀ, ਆਪ ਬਾਈਕਸ 'ਤੇ ਆ ਰਹੇ ਸੀ ਜਾਂ ਐਕਟਿਵਾਸ 'ਤੇ ਆ ਰਹੇ ਸੀ, ਪਰ ਅੱਜ 3 ਦਿਨਾਂ ਦੇ ਵਿੱਚ ਹੀ ਇੰਨਾ ਫਰਕ ਪੈ ਗਿਆ ਵੀ ਉਹਨਾਂ ਦੇ ਪੇਰੈਂਟਸ ਉਹੀ ਬਾਈਕਸ 'ਤੇ ਉਹਨਾਂ ਨੂੰ ਲੈਣ ਆ ਰਹੇ।
नहीं देखो यदा मैं बिल्कुल थानू यकीन दवाना कि यह लोगों का सहयोग सानू मिलेगा क्योंकि वो ये गल नू समझणगे कि यह उन्हां दी भलाई लई उन्हां दे बच्चों की सेफ्टी लई है। और इस तों इलावा जिहड़ा फॉगी सीजन आ रहा अगे उहदे रिगार्डिंग भी असीं स्कूल अथॉरिटीज़ नाल गल कर रहे हैं। सेफ स्कूल वाहन की गाइडलाइन सारयां नू दे दित्ती गई है ताकि फॉगी डेज़ दे विच जदों जिहड़ियां स्कूल बसिस आ मकैनिकली फिट होण ड्राइवर्स का मैडिकल आईसाइट चैकअप जिहड़ा ओह टाइम ते होया होए और जिहड़ी बस हैगी है उहदे उप्पर प्रॉपर फॉग लाइट्स रेडियम रिफलैक्टिव टेप्स का अरेंजमेंट होए और उहनां दी जिहड़ी कोई प्रैशर ना होए फॉगी डेज़ दे विच वो अपनी स्पीड लिमिट्स नूं फॉलो करन ताकि असी आने वाले दिनों दे विच भी किसी किस्म के भी हादसे तो बचा जा सके। धन्यवाद जी तुहाडा बहुत बहुत धन्यवाद। थैंक यू। जिवें कि इन्हां नाल गलबात करके हटे हाँ उम्मीद है तुसीं सारी गलबात जिहड़ी सुनी ही लईओगी। एक बार फिर तुहानूं दस दिए भी जे तुसीं अंडर एज ड्राइविंग कर रहे हो या तुहाडे बच्चे जिहड़े ने अंडर एज ड्राइविंग कर रहे हैं तो इस नूं इत्थे ही रोक लो। ये ना होवे कल नूं तुहाडा भी चलान होवे तुहानूं भी जिहड़े आ धक्के खाने पैन। तो इस दे विच ही गल ये भी कहांगे क्योंकि ये मुहिम जिहड़ी शुरू की गई स्टैप लिता गया इस दे पिछे बड़े वड्डे कारण सी बड़े वड्डे वड्डे एक्सीडेंट्स भी जिहड़े हुए जिस करके ये मुहिम जिहड़ी आ छेड़ी गई। सो इसी गई अज्ज दी खबर। वधेरी खबरां जुड़े रहो डेली पोस्ट के नाल। कैमरा परसन अमित के नाल कुवरजोत सिंह की रिपोर्ट।